सिद्धू मूसे वाला इन्ने गाने ने जिन्ने विवाद ने हुण एके 47 वाला ये ताजा मामला है पर उस तो पहला भी धक्का घट नहीं होया। सिद्धू मूसेवाला शुभदीप सिंह सिद्धू गायक ते गीतकार इन्हां नूं हीरोपंती दा कुछ ज्यादा ही शौक है। जद भी स्टेज ते आउंदे ने अपने विरोधियों नाल खेबड़न लगदे ने। फरवरी महीने च जद सिद्धू मूसेवाला जमानत ते बाहर आए इसकी धौंस स्टेज ते भी जमाउणी शुरू कर दित्ती। सवाल इंच की गायकी नूं लैके भी उठे कि गायकी का एक ऐसा ट्रेंड चल पिया है। अखाड़े अगे भी लगते सी पर एक दूजे नूं हेठा सुट्टन दा ते खुद नूं चमकाउण दा इह वरतारा माड़ा तुर पिया है। गन कल्चर गोलियां बंदूकां शराब माफिया दे सहारे पुराने गायक गीत हिट नहीं सी करदे। मानदिया मुंदरां दे घराणे च नहीं हैगे पर जिथे पंगा लै लिया ना पट के लै जांदे आ पट के। साडी जंग इह नहीं हैगी सिद्धू मूसेवाला ने हिट ते हिट गाए पर विवाद भी नाल नाल तुरदे चले गए। 3-4 साल दे छोटे जे करियर च मूसेवाला दे नाल कई कॉन्ट्रोवर्सिस जुड़िया। शिकायतां थाणी भी पहुंचिया ते श्री अकाल तख्त साहिब भी। हुण तां मूसेवाला ही जानते ने कि विवाद इन्हां दे पिछे आउंदे ने या फिर ये विवादां नूं फॉलो करदे ने, क्योंकि ये भी शायद गाने नूं दर्शकों तक पहुंचाने का तरीका हो सकता है। क्योंकि एक दो या तीन नहीं कॉन्ट्रोवर्सीज की लिस्ट लंबी है। उस टाइम पंजाबी सिद्धू ने गलत किया। हाँ जी मेरे तो गलती हो सकती है जी, मेरी गलती है, ठीक है ना। चलो मैं कहना भी मैं बहुत मेरे तो अनजाने च हुई है भुल जो भी होया, पर मैं कोई मेरा कुछ इदा का मोटिव नहीं भी मैं किसी को हर्ट करा या कुछ भी उदा का, ठीक है। मेरा कुछ मीनिंग कुछ होर सी गल कह, पर उस हूँ गलत तरीके गल जुड़ गई भी इदा इदा करके अपमान किया। जे मैं अपमान किया जी तो आप श्री गुरु ग्रंथ साहब की हाजिरी चाह के आप कहने भी मैं माफ़ी मंगना सारे तो, पर मेरा कोई इदा का मोटिव नहीं भी मैं कुछ किसी है ना भी माई भागू जी का कुछ मैं डिसरिस्पैक्ट करनी है जो कुछ होर, पर मेरा कुछ तरीका मैं कुछ होर कहना चाहता सी पर वो गलत तरीके ना किसी ना होर किसी ने पाती कि गलत खबर बना के पाई जाते हैं भी सिद्धू ने जी उही फिर भी माई भागू जी बारे गाना लाया दोबारे गाना गाया यानी कि उही गल्लां फिर पैर लाइया जा रही भी सिद्धू ने दोबारे फिर करता जी, सिद्धू ने वह करता सिद्धू ने आह करता ना। देखो जी मैनू भी पता है ना भी कितों कितों की चल रहा, ठीक है ना। ਉਹਦੇ ਵਿੱਚ ਕੀ ਹੈ ਸ਼ੋਅ ਵਾਲੇ ਦੇ ਵਿੱਚ ਦੋ ਹੁਣ ਉਹਦੇ 'ਚ ਕੀ ਹੋਇਆ ਜਿਹੜਾ ਜਿਹਦੇ 'ਚ ਮੇਰੇ ਬੰਨੀ ਨੀਲੀ ਪੱਗ ਉਹ ਤਾਂ ਸੀਗਾ ਔਕਲੈਂਡ ਵਾਲਾ ਸ਼ੋਅ ਅਤੇ ਜਿਹੜਾ ਉਹ ਗਾਣੇ ਵਾਲੀ ਗੱਲ ਕਹਿ ਰਹੇ ਨੇ ਉਹ ਸੀਗਾ ਐਡਲੇਡ ਦਾ ਸ਼ੋਅ। ਕੀ ਕੀਤਾ ਇਹਨਾਂ ਨੇ ਦੋਨਾਂ ਸ਼ੋਆਂ ਦੀਆਂ ਵੀਡੀਓ ਇਕੱਠੀਆਂ ਕਰਕੇ ਐਡਿਟ ਕਰਕੇ ਉਹੀ ਮਾਹੌਲ ਖਰਾਬ ਕਰਨ ਵਾਲੀ ਦੁਬਾਰੇ ਫੇਰ ਗੱਲ ਕਰ ਰਹੇ ਨੇ। ਸਿੱਧੂ ਮੂਸੇਵਾਲਾ ਦੀ ਇੱਕ ਵੀਡੀਓ ਖੂਬ ਵਾਇਰਲ ਹੋ ਰਹੀ ਸੀ ਫਿਲਮ ਅੜਬ ਮੁਟਿਆਰਾ ਦਾ ਗੀਤ ਜੱਟੀ ਜੂਣੇ ਮੋੜ ਦੀ ਅਤੇ ਇਸ 'ਚ ਮਾਈ ਭਾਗੋ ਜੀ ਵਾਲੀ ਲਾਈਨ ਜੋੜੀ ਗਈ। ਲੋਕਾਂ ਨੇ ਫਿਰ ਸਿੱਧੂ ਨੂੰ ਘੇਰਿਆ। ਸੋਸ਼ਲ ਮੀਡੀਆ ਤੇ ਕਮੈਂਟਸ ਸਰੀਏ ਕਾਰਵਾਈ ਦਾ ਝੰਡਾ ਵੀ ਚੁੱਕਿਆ ਗਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਵੀ ਐਸਜੀਪੀਸੀ ਨੂੰ ਚਿੱਠੀ ਲਿਖ ਕੇ ਇਸ ਖਿਲਾਫ ਕਾਰਵਾਈ ਦੇ ਹੁਕਮ ਦਿੱਤੇ। ਮੂਸੇਵਾਲਾ ਨੇ ਮਾਫੀ ਮੰਗ ਲਈ ਪਰ ਸਵਾਲ ਇਹ ਸੀ ਕਿ ਗੀਤ ਗਾਉਣ ਲੱਗੇ ਮੂਸੇਵਾਲਾ ਨੂੰ ਇਹ ਕਿਉਂ ਨਹੀਂ ਪਤਾ ਲੱਗਾ ਕਿ ਉਹ ਮਾਈ ਭਾਗੋ ਜੀ ਦਾ ਨਾਂ ਲੈ ਰਹੇ ਨੇ। ਖੈਰ ਇੱਕ ਵਿਰੋਧ ਸ਼ਾਂਤ ਹੁੰਦਾ ਹੈ ਤਾਂ ਦੂਜਾ ਸਿਰ ਕੱਢ ਲੈਂਦਾ ਹੈ। ਮੂਸੇਵਾਲਾ ਦੇ ਗਾਣੇ ਗੱਡੀਆਂ 'ਚ ਵੱਜਦੇ ਨੇ ਪਰ ਕੀ ਅਸੀਂ ਐਸੇ ਗੀਤਾਂ ਨੂੰ ਸਦਾ ਬਹਾਰ ਗੀਤ ਆਖ ਸਕਦੇ ਹਾਂ? ਧੁਨ ਚੰਗੀ ਹੋਵੇ ਪਰ ਬੋਲ ਕੱਬੇ, ਇਹ ਕੀ ਕੰਬੀਨੇਸ਼ਨ ਬਣਿਆ। ਇੱਕ ਵਰਗ ਐਸਾ ਵੀ ਹੈ ਜੋ ਇਹਨਾਂ ਗੀਤਾਂ ਦੇ ਖੋਖਲੇ ਹੋਣ ਦਾ ਦਾਅਵਾ ਕਰਦਾ ਹੈ।
मनिया हर चीज हर किसी नूं पसंद नहीं आती, तुसी हर किसी नूं खुश या इंप्रेस नहीं कर सकते, पर अजकल दे गायकां नूं जरूर सोचना पवेगा वह गायकी कर रहे ने या फिर फोकी शोहरत लई बस माड़े कम्मां दी पबलिसिटी। असी गायक कवर गरेवाल तो भी मूसेवाला ते ऐसे होर यंग गायिका बारे सवाल पूछा सी, ता कुछ ए जवाब दिता सी। ते मैं जिथे सच दा गायन हुंदा है, चंगे साजां दी शिरकत हुंदी है, ते सोहणे सुणन वाले आउंदे जिथे, पर पंजाबी च कहो जिथे मावां वी बैठीआं, भैणां वी बैठीआं, बजुर्ग बैठे आ, साडी यंगस्टर मुंडे बैठे आ, तां वह बहुत सोहना प्रोग्राम ही होंगे मेरे ख्याल से, जो उत्थे सारे आप इमानदारी अपना रोल अदा करिए। गवैया आए तो पंजाब की गल करे, सुनने वाला आए तो चंगे शब्दों की चोण करे, तो बहुत सोहना माहौल से। ਕਰਨ ਔਜਲਾ ਤੇ ਸਿੱਧੂ ਮੂਸੇਵਾਲਾ ਦਾ ਉਹ ਭਰਾਵਾ ਨਹੀਂ, ਆਪਾਂ ਕਿਸ ਤਰ੍ਹਾਂ ਤੁਸੀਂ ਵੈਸੇ ਵੈਰੀ ਵੈਰੀ ਗੱਲ ਸੁਣੋ, ਆਪਾਂ ਆਪਦੀਆਂ ਗੱਲਾਂ ਕਰੀਏ ਬਸ, ਹਨਾ ਆਪਾਂ ਕਿਸੇ ਤੋਂ ਕਿਹਾ ਤੁਸੀਂ ਸੇਧ ਕੀ ਦੇਣਾ ਚਾਹੁੰਦੇ ਹੋ? ਮੈਂ ਸੇਧ ਦੇਣ ਵਾਲਾ ਕੌਣ ਹੈ ਹਨਾ? ਮੇਰੇ ਕੋਲ ਕੀ ਹੈ ਤਾਂ ਬਸ, ਮੈਂ ਤਾਂ ਇਹ ਕਿ ਚੰਗੇ ਸ਼ਬਦਾਂ ਦੀ ਖੇਤੀ ਕਰ ਸਕਦਾ ਹਾਂ, ਹਨਾ ਚੰਗੇ ਗੀਤਾਂ ਮੇਰੇ 'ਚ ਕੋਈ ਤੁਹਾਨੂੰ ਕਮੀ ਲੱਗਦੀ ਹੈ ਤਾਂ ਉਹ ਜ਼ਰੂਰ ਤੁਸੀਂ ਦੱਸੋ, ਕਿਉਂਕਿ ਤੁਸੀਂ ਸਭ ਮੇਥੋਂ ਉਮਰਾਂ 'ਚ ਵੱਡੇ ਹੋ, ਮੈਂ ਵੇਖਣ 'ਚ ਹੀ ਐਵੇਂ ਲੱਗਦਾ ਕਿ ਬਾਹਲੀ ਵੱਡੀ ਉਮਰ ਜਿੱਦਾਂ ਮੈਂ ਛੋਟਾ ਹੀ ਹਾਂ ਜੀ, ਤਾਂ ਤੁਸੀਂ ਮੈਨੂੰ ਜੋ ਵੀ ਕਹੋਗੇ, ਜੋ ਮੈਨੂੰ ਲੱਗਦਾ ਜਿੱਥੇ ਮੈਂ ਗਲਤ ਹਾਂ, ਤਾਂ ਆਪਾਂ ਉਹਨਾਂ ਵਾਲੇ ਬੜੇ ਪਿਆਰ ਨਾਲ ਠੀਕ ਕਰਾਂਗੇ, ਸੰਵਾਦ ਨਾਲ ਠੀਕ ਕਰਾਂਗੇ। ਤੁਹਾਨੂੰ ਲੱਗਦਾ ਨਹੀਂ ਕਿ ਉਹ ਗਲਤ ਨੌਜਵਾਨ ਪੀੜ੍ਹੀ ਨੂੰ? ਨਹੀਂ ਦੇਖੋ, ਜੇ ਕਹੀਏ ਵੀ ਨਸ਼ਾ ਕਰਨਾ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ, ਤਾਂ ਸਵਾਲ ਹੀ ਨਹੀਂ ਹੈ, ਉਹ ਤਾਂ ਕਰਨਾ ਮਾੜੀ ਗੱਲ, ਸਭ ਨੂੰ ਪਤਾ, ਤਾਂ ਚੰਗੇ ਗੀਤ ਗਾਉਣੇ ਸੋਹਣੀ ਗੱਲ ਹੈ, ਮਾੜੇ ਗੀਤ ਗਾਉਣਾ ਬੁਰੀ ਗੱਲ। ਨੌਜਵਾਨ ਪੀੜ੍ਹੀ ਨਾ ਕਰੇ ਹਾਵੀ, ਮੈਨੂੰ ਇੱਦਾਂ ਲੱਗਦਾ ਕਿ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਨਾ ਪਿਆਰੇ ਵੀਰ, ਤਾਂ ਉਹ ਘਟਨਾ ਉਸ ਤਰ੍ਹਾਂ ਦੀ ਹੈ ਜਿਵੇਂ ਐਸੇ ਟੇਬਲ 'ਤੇ ਆਪਾਂ ਦੋ ਕੱਪ ਰੱਖ ਲਈਏ ਨਾ, ਇੱਕ ਦੁੱਧ ਦਾ ਰੱਖ ਲਈਏ, ਇੱਕ ਜ਼ਹਿਰ ਦਾ ਰੱਖ ਲਈਏ, ਹੁਣ ਦੁੱਧ ਅਤੇ ਜ਼ਹਿਰ ਨੇ ਸਮਾਜ 'ਚ ਆਉਣਾ ਹੀ ਆਉਣਾ ਸੀ, ਕੁਛ ਚੰਗੇ ਬੰਦਿਆਂ ਵੱਲੋਂ ਦੁੱਧ ਦਾ ਕੱਪ ਲਿਆਂਦਾ ਗਿਆ, ਕੁਛ ਮਾੜੇ ਬੰਦਿਆਂ ਵੱਲੋਂ ਜ਼ਹਿਰ ਦਾ ਕੱਪ ਰੱਖਿਆ ਗਿਆ। ਹੁਣ ਉਸ ਤੋਂ ਬਾਅਦ ਮੇਰੀ ਚੇਤਨਾ 'ਤੇ, ਮੇਰੀ ਸੁਰਤ 'ਤੇ ਆ ਕੇ ਮੈਂ ਦੋਨਾਂ 'ਚੋਂ ਚੱਕਣਾ ਕਿਹੜਾ ਧੱਕੇ ਨਾਲ, ਤਾਂ ਹੁਣ ਮੇਰੇ ਮੂੰਹ 'ਚ ਵੀ ਨਹੀਂ ਕਿਸੇ ਨੇ ਪਾਇਆ, ਹਨਾ ਤਾਂ ਇਹ ਤਾਂ ਮੇਰੀ ਚੁਆਇਸ ਹੈ। ਠੀਕ ਹੈ ਜੇ ਸਾਡੇ ਕੁਛ ਲੋਕ ਸਾਡੇ ਸੂਬੇ ਲਈ ਇਮਾਨਦਾਰ ਨਹੀਂ ਹੈ, ਤਾਂ ਪਰ ਯੰਗਸਟਰ ਹੈ ਅਸੀਂ, ਸਾਨੂੰ ਤਾਂ ਬਾਬੇ ਦੀ ਬਾਣੀ ਵੀ ਕਹਿੰਦੀ ਹੈ, ਘੜੀਆ ਸੁਰਤ ਮਤ ਮਨ ਬੁੱਧ, ਤਾਂ ਇਹਨੂੰ ਘੜ ਘੜ ਕੇ ਫੈਸਲੇ ਕਰ, ਆਪਣੇ ਆਪਣਾ ਗੱਲ ਕਰ, ਤੈਨੂੰ ਪਤਾ ਹੋਵੇ ਜਦੋਂ ਤੂੰ 18-19 ਸਾਲ ਦਾ ਹੈ ਕਿ ਯਾਰ ਤੈਨੂੰ ਕੀ ਚੰਗਾ ਚਾਹੀਦਾ, ਤੈਨੂੰ ਕੀ ਮਾੜਾ, ਹੈ ਨਾ ਵਿਹੜਾ ਮੈਂ ਨਹੀਂ ਲੈਣਾ, ਤਾਂ ਮੈਨੂੰ ਲੱਗਦਾ ਵੀ ਸਾਨੂੰ ਆਪਣੇ ਆਪ 'ਤੇ ਵੀ ਇਸ ਚੀਜ਼ ਦਾ ਪਹਿਰ ਦਿੰਦੀ ਹੈ। ਕਲਾ ਕਿਸੇ ਬੰਦਿਸ਼ ਦੀ ਮੁਹਤਾਜ ਨਹੀਂ, ਪਰ ਅੱਜ ਕੱਲ੍ਹ ਜੋ ਵਰਤਾਰਾ ਹੈ ਉਸ 'ਤੇ ਕੁਝ ਬੰਦਿਸ਼ਾਂ ਯਕੀਨਨ ਲਾਜ਼ਮੀ ਨੇ, ਕਿਉਂਕਿ ਇਹ ਵੀ ਸਮਾਜ ਦਾ ਹਿੱਸਾ ਨੇ। ਨੌਜਵਾਨ ਇਹਨਾਂ ਨੂੰ ਰੋਲ ਮਾਡਲ ਮੰਨਦੇ ਨੇ, ਸੋ ਇਹਨਾਂ ਨੂੰ ਫੁਕਰੀਆਂ ਛੱਡ ਗਾਇਕੀ 'ਤੇ ਧਿਆਨ ਦੇ ਕੇ ਆਪਣੀ ਸੋਸ਼ਲ ਰਿਸਪੋਂਸੀਬਿਲਟੀ ਵੀ ਨਿਭਾਉਣੀ ਚਾਹੀਦੀ ਹੈ।